प्यारे विद्यार्थियों, साडे यूट्यूब चैनल कंप्यूटर साइंस पंजाब ते तुहाडा स्वागत है। उम्मीद है तुसी अपनी पढ़ाई जोरां शोरां नाल कर रहे होवोगे। इस वीडियो लैक्चर नूं तुहाडी सहायता लई तैयार किया गया है, खास तौर पर पढ़ाई विच कमजोर विद्यार्थियों नूं ध्यान विच रखदे हुए यह लैक्चर सीरीज शुरू की जा रही है। इस लैक्चर की सहायता नाल तुसी घट समय विच वधिया तरीके नाल अपनी कंप्यूटर साइंस विषय की दोहराई कर सकोगे। आओ शुरू करते हैं। प्यारे विद्यार्थियों, एक बार फिर तो तुहाडा स्वागत है। अज आप डिस्कस करांगे दसवीं जमात का पाठ सत्तवां माइक्रोसॉफ्ट पब्लिशर। यह अपना आखिरी पाठ है जिसकी दोहराई आप करन जा रहे हैं। जेकर तुसी इस तो पहला वाले लैक्चर नहीं देखे तो उन्होंने लिंक डिस्क्रिप्शन बॉक्स में हेठा दिता गया है, उन्होंने देख के तुसी अपने पिछले छे पाठों की दोहराई भी आसानी नाल कर सकोगे। उम्मीद है यह लैक्चर सीरीज तुहाडे लई फायदेमंद साबित होगी। आओ शुरू करते हैं। आओ सब तो पहले आप डिस्कस करते हैं पब्लिशर की है। पब्लिशर एक डैस्कटॉप एप्लीकेशन है। डैस्कटॉप एप्लीकेशन बारे आप पिछले अध्याय पाठ छेवें काफ़ी डिटेल में डिस्कस किया। डैस्कटॉप एप्लीकेशन वह प्रोग्राम होंगे जिन्हों की वरतों आप किताबा पैम्फलैट फ्लायर मैगजीनज आदि प्रिंटड समग्री आसानी नाल तैयार कर सकते हैं। ठीक इस तरह ही असी पब्लिशर विच भी आकर्षक इश्तहारबाजी प्रचार समग्री जिमें बैनर पोस्टर कैलेंडर इनविटेशन कार्ड लैटर हैड आदि डिजाइन कर सकते हैं, आसानी नाल तैयार कर सकते हैं अते उन्हां नूं बाद विच प्रिंट रूप विच प्राप्त कर सकते हैं। इस इश्तहारबाजी अते प्रचार समग्री नूं पब्लीकेशन कहा जाता है। मीन जिहड़े कंटेंट आपां तैयार करते हैं डैस्कटॉप एप्लीकेशन की सहायता नाल, चाहे वह पोस्टर है, चाहे बैनर है, चाहे कैलेंडर है, चाहे कोई लैटर हैड है, यह सारे डॉक्यूमेंट्स जो आपां इश्तहारबाजी लई जां प्रचार समग्री लई तैयार करते हैं उन्होंने आपां पब्लीकेशन कह दें। आओ हुण देखते हैं पब्लिशर नूं स्टार्ट किवें करना है। जिवें आपां बाकी होर प्रोग्राम वर्ड एक्सल वगैरह स्टार्ट करते हैं उस तरह ही आपां पब्लिशर नूं भी स्टार्ट कर सकते हैं। रन कमांड नाल आपां पब्लिशर नूं स्टार्ट करने बारे जानकारी हासिल करांगे। सब तो पहला रन कमांड बॉक्स खोलांगे जिहदे लई आपां विंडो की प्लस आर बटन इकट्ठे दबावांगे। उस नाल रन डायलॉग बॉक्स जिवें कि चित्र विच दिखाया गया खुलेगा। इस विच आपां MS Pub शब्द टाइप करना है, उस तो बाद आपां एंटर बटन प्रेस करना है या ओके बटन ते क्लिक करना है। एंटर बटन प्रेस करने तो बाद या ओके ते क्लिक करने तो बाद MS पब्लिशर अपने स्क्रीन ते ओपन हो जाएगा। MS पब्लिशर इसलिए कहने हैं क्योंकि यह माइक्रोसॉफ्ट कंपनी वालों तैयार किया गया प्रोडक्ट है। पब्लिशर विच काम करने तो बाद आपां अपने सारे डॉक्यूमेंट्स जो उस तैयार किए ने सेव करते हैं। इस गल का जरूर ध्यान रखा जाए भी जो भी आप पब्लिशर बंद करने उस तो पहला एक बार सारे पब्लीकेशन आप सेव कर लिए तो उन्होंने बंद कर दिए ता कि कोई भी डॉक्यूमेंट अपना अनसेव्ड ना रह जाए अते बिना सेव हुए कि बंद ना हो जाए। इसलिए पब्लिशर बंद करने तो पहला यह इंश्योर कर लो भी आप सारे पब्लीकेशन सेव कर लिए अते उन्होंने बंद कर लिया, उस तो बाद आप पब्लिशर बंद करो। आओ अगला टॉपिक देखते हैं टैंपलेट्स। MS पब्लिशर विच जो आप कोई पब्लीकेशन तैयार करनी है तो उन्होंने आसानी नाल तैयार करने लिए टैंपलेट अपनी बहुत सहायता करते हैं। टैंपलेट एक प्रीडिफाइंड पब्लीकेशन होंगी है जिद बहुत सारे चीज़ा पहले तो ही रेडीमेड अवेलेबल होंगे ने, उन्होंने आप अपने अकॉर्डिंग चेंजिस करके अपनी पब्लीकेशन आसानी नाल तैयार कर सकते हैं। तो टैंपलेट को किवें परिभाषित करेंगे आप। टैंपलेट एक अजिहा टूल हुंदा है जो पब्लिशर विच वरत्या जाता है जिसकी वरतों नाल आपां आसानी नाल बेसिक पब्लीकेशन बना सकते हैं। मीन सानू आसानी नाल बुनियादी पब्लीकेशन बनाउण विच यह टैंपलेट साडी सहायता करते हैं। साधारण शब्दों में असीं यह भी कह सकते हाँ कि टैंपलेट पब्लीकेशन का पहला तो परिभाषित मॉडल हुंदा है। मैं जिहड़ी पब्लीकेशन तैयार करनी है उसका पहला तो एक स्ट्रक्चर परिभाषित करके पब्लिशर विच स्टोर करके रखा गया है ता कि आप उसनू वरत के उस विच अपनी जरूरत अनुसार बदलाव करके आसानी नाल पब्लीकेशन तैयार कर सकी। उम्मीद है तुहानू टैंपलेट कंसैप्ट पता लग गया होगा। मैं जो एक रेडीमेड स्ट्रक्चर मिल गई उस आप अपने अकॉर्डिंग सिर्फ कंटेंट फिट करने बाकी सारी चीज़ बनी बनाई मिलगी,
ਜੋ ਚੀਜ਼ ਰੈਡੀਮੇਡ ਆਪਾਂ ਨੂੰ ਮਿਲ ਗਈ, ਪਹਿਲਾਂ ਤਾਂ ਪਰਿਭਾਸ਼ਿਤ ਮਾਡਲ ਮਿਲ ਗਿਆ ਜਿਹਨੂੰ ਯੂਜ਼ ਕਰਕੇ ਆਪਾਂ ਆਪਣੀ ਪਬਲੀਕੇਸ਼ਨ ਆਸਾਨੀ ਨਾਲ ਤਿਆਰ ਕਰ ਰਹੇ ਹਾਂ, ਦੈਟ ਇਜ਼ ਏ ਟੈਂਪਲੇਟ। ਨਾਓ ਹੁਣ ਦੇਖਦੇ ਹਾਂ ਵਿਗਿਆਪਨ ਜਾਂ ਇਸ਼ਤਿਹਾਰਬਾਜ਼ੀ ਕੀ ਹੁੰਦੀ ਹੈ ਅਤੇ ਇਸ਼ਤਿਹਾਰਬਾਜ਼ੀ ਲਈ ਕਿਹੜੇ ਕਿਹੜੇ ਪਬਲੀਕੇਸ਼ਨ ਵਰਤੇ ਜਾਂਦੇ ਹਨ। ਇਸ਼ਤਿਹਾਰਬਾਜ਼ੀ ਦਾ ਮਤਲਬ ਹੈ ਕਿ ਕਿਵੇਂ ਇੱਕ ਕੰਪਨੀ ਲੋਕਾਂ ਨੂੰ ਉਹਨਾਂ ਦੇ ਉਤਪਾਦ ਮੀਨ ਜੋ ਚੀਜ਼ਾਂ ਤਿਆਰ ਕਰਦੇ ਨੇ ਪ੍ਰੋਡਕਟ ਸੇਵਾਵਾਂ ਜਾਂ ਵਿਚਾਰਾਂ ਨੂੰ ਖਰੀਦਣ ਲਈ ਉਤਸ਼ਾਹਿਤ ਕਰਦੀ ਹੈ। ਫੋਰ ਐਗਜ਼ਾਮਪਲ ਮੇਰੀ ਕੋਈ ਕੰਪਨੀ ਹੈ, ਮੈਂ ਉਸ ਵਿੱਚ ਕੋਈ ਚੀਜ਼ ਤਿਆਰ ਕਰ ਰਿਹਾ, ਤਾਂ ਮੈਂ ਲੋਕਾਂ ਨੂੰ ਕਿਵੇਂ ਉਤਸ਼ਾਹਿਤ ਕਰੂੰਗਾ ਵੀ ਉਹ ਮੇਰੀ ਕੰਪਨੀ ਵਿੱਚ ਬਣੀ ਹੋਈ ਚੀਜ਼ ਨੂੰ ਖਰੀਦਣ। ਉਸਦੇ ਲਈ ਮੈਂ ਕੀ ਵਰਤੂੰਗਾ? ਇਸ਼ਤਿਹਾਰਬਾਜ਼ੀ। ਮੀਨਸ ਇਸ਼ਤਿਹਾਰਬਾਜ਼ੀ ਨਾਲ ਮੈਂ ਆਪਣੀ ਕੰਪਨੀ ਦੇ ਪ੍ਰੋਡਕਟ ਲੋਕਾਂ ਤੱਕ ਲੈ ਕੇ ਜਾਊਂਗਾ ਤਾਂ ਕਿ ਲੋਕ ਉਤਸ਼ਾਹਿਤ ਹੋ ਕੇ ਉਹ ਖਰੀਦਣ। ਇਸ਼ਤਿਹਾਰਬਾਜ਼ੀ ਜਾਂ ਵਿਗਿਆਪਨ ਲਈ ਅਸੀਂ ਵੱਖ ਵੱਖ ਕਿਸਮਾਂ ਦੇ ਪਬਲੀਕੇਸ਼ਨਾਂ ਤਿਆਰ ਕਰਕੇ ਲੋਕਾਂ ਨੂੰ ਉਤਸ਼ਾਹਿਤ ਕਰ ਸਕਦੇ ਹਾਂ, ਜਿਵੇਂ ਬਰੋਸ਼ਰ, ਨਿਊਜ਼ਲੈਟਰ, ਬੈਨਰ, ਬਿਜ਼ਨਸ ਕਾਰਡ ਆਦਿ। ਜਿਵੇਂ ਕਿ ਤੁਹਾਨੂੰ ਚਿੱਤਰ ਵਿੱਚ ਦਿਖਾਏ ਗਏ ਨੇ, ਇਹ ਬਰੋਸ਼ਰ ਹੈ, ਇਹ ਨਿਊਜ਼ਲੈਟਰ ਹੈ, ਇਹ ਬੈਨਰ ਹੈ, ਇਹ ਬਿਜ਼ਨਸ ਕਾਰਡ ਨੇ। ਆਓ ਹੁਣ ਇਸ਼ਤਿਹਾਰਬਾਜ਼ੀ ਲਈ ਵਰਤਿਆ ਜਾਂਦੇ ਕੁਝ ਇੰਪੋਰਟੈਂਟ ਪਬਲੀਕੇਸ਼ਨਾਂ ਸੰਬੰਧੀ ਡਿਟੇਲ ਵਿੱਚ ਜਾਣਕਾਰੀ ਹਾਸਲ ਕਰੀਏ। ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਾਂਗੇ ਬਰੋਸ਼ਰ ਬਾਰੇ। ਇਹ ਬਹੁਤ ਹੀ ਮਹੱਤਵਪੂਰਨ ਪਬਲੀਕੇਸ਼ਨ ਹੈ ਜੋ ਇਸ਼ਤਿਹਾਰਬਾਜ਼ੀ ਲਈ ਵਰਤੀ ਜਾਂਦੀ ਹੈ। ਇਸ ਨੂੰ ਮੁੱਖ ਤੌਰ 'ਤੇ ਕਿਸੇ ਕੰਪਨੀ, ਸੰਸਥਾ, ਉਤਪਾਦਾਂ ਜਾਂ ਸੇਵਾਵਾਂ ਨੂੰ ਲੋਕਾਂ ਅੱਗੇ ਪੇਸ਼ ਕਰਨ ਲਈ ਵਰਤਿਆ ਜਾਂਦਾ ਹੈ। ਜਦੋਂ ਕੋਈ ਨਵੀਂ ਕੰਪਨੀ ਖੁੱਲ੍ਹਦੀ ਹੈ ਜਾਂ ਕੋਈ ਕੰਪਨੀ ਆਪਣਾ ਨਵਾਂ ਪ੍ਰੋਡਕਟ ਲਾਂਚ ਕਰਦੀ ਹੈ ਤਾਂ ਉਹ ਕੰਪਨੀ ਆਪਣੇ ਬਰੋਸ਼ਰ ਤਿਆਰ ਕਰਵਾਉਂਦੀ, ਜਿਵੇਂ ਕਿ ਇਹ ਚਿੱਤਰ ਵਿੱਚ ਦਿਖਾਇਆ ਗਿਆ ਹੈ। ਇਸ ਵਿੱਚ ਕੋਈ ਕੰਪਨੀ ਆਪਣੇ ਬਾਰੇ ਜਾਂ ਆਪਣੇ ਪ੍ਰੋਡਕਟਸ ਬਾਰੇ ਜਾਣਕਾਰੀ ਪ੍ਰਿੰਟ ਕਰਵਾਉਂਦੀ ਹੈ ਅਤੇ ਲੋਕਾਂ ਤੱਕ ਇਹ ਪਹੁੰਚਾਏ ਜਾਂਦੇ ਹਨ। ਪਰ ਅੱਜ ਕੱਲ੍ਹ ਇਲੈਕਟ੍ਰੋਨਿਕ ਯੁੱਗ ਹੈ, ਇੰਟਰਨੈਟ ਦਾ ਯੁੱਗ ਹੈ, ਇਸ ਲਈ ਜਿਹੜੇ ਬਰੋਸ਼ਰ ਨੇ ਇਲੈਕਟ੍ਰੋਨਿਕ ਫਾਰਮੈਟ ਵਿੱਚ ਹੀ ਤਿਆਰ ਕਰਵਾ ਕੇ ਉਪਲਬਧ ਕਰਵਾਏ ਜਾਂਦੇ ਹਨ। ਇਲੈਕਟ੍ਰੋਨਿਕ ਫਾਰਮ ਵਿੱਚ ਜੋ ਬਰੋਸ਼ਰ ਸਾਨੂੰ ਇੰਟਰਨੈਟ ਉੱਪਰ ਜਾਂ ਕੰਪਿਊਟਰਾਂ ਉੱਪਰ ਅਵੇਲੇਬਲ ਕਰਵਾਏ ਜਾਂਦੇ ਨੇ, ਉਹਨਾਂ ਨੂੰ ਆਪਾਂ ਈ ਬਰੋਸ਼ਰ ਕਹਿੰਦੇ ਹਾਂ। ਇਸ ਤਰ੍ਹਾਂ ਨਿਊਜ਼ਲੈਟਰ, ਨਿਊਜ਼ਲੈਟਰ ਵੀ ਇੱਕ ਪ੍ਰਿੰਟਡ ਰਿਪੋਰਟ ਹੁੰਦੀ ਹੈ ਜਿਸ ਵਿੱਚ ਕਿਸੇ ਕਾਰੋਬਾਰ ਜਾਂ ਕਿਸੇ ਸੰਗਠਨ ਦੀਆਂ ਗਤੀਵਿਧੀਆਂ ਦੀ ਖਬਰ ਜਾਂ ਜਾਣਕਾਰੀ ਹੁੰਦੀ ਹੈ। ਜਿਵੇਂ ਕਿ ਇਹ ਚਿੱਤਰ ਵਿੱਚ ਦਿਖਾਇਆ ਗਿਆ, ਕਿਸੇ ਕੰਪਨੀ ਨੇ ਆਪਣਾ ਨਿਊਜ਼ਲੈਟਰ ਤਿਆਰ ਕਰਵਾਇਆ ਜਿਸ ਵਿੱਚ ਉਸਨੇ ਆਪਣੀਆਂ ਗਤੀਵਿਧੀਆਂ ਦੀ ਜਾਂ ਖਬਰਾਂ ਦੀ ਜਾਣਕਾਰੀ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਅਗਲੀ ਪਬਲੀਕੇਸ਼ਨ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਲੈਟਰ ਹੈਡ। ਇਹ ਤੁਸੀਂ ਅਕਸਰ ਦੇਖਿਆ ਹੋਏਗਾ ਜਦੋਂ ਕਈ ਵਾਰ ਕਿਸੇ ਸਕੂਲੀ ਬੱਚੇ ਨੇ ਆਪਣਾ ਬੈਂਕ ਵਿੱਚ ਖਾਤਾ ਖੁਲਵਾਉਣਾ ਹੈ ਤਾਂ ਕਈ ਵਾਰ ਬੈਂਕ ਵਾਲੇ ਕਹਿੰਦੇ ਨੇ ਵੀ ਤੁਸੀਂ ਸਕੂਲ 'ਚੋਂ ਲਿਖਵਾ ਕੇ ਲਿਆਓ, ਤਾਂ ਜਦੋਂ ਸਕੂਲ ਬੱਚੇ ਨੂੰ ਡਿਟੇਲ ਲਿਖ ਕੇ ਦਿੰਦਾ ਹੈ ਵੀ ਇਹ ਵਿਦਿਆਰਥੀ ਸਕੂਲ ਦਾ ਹੈ, ਤਾਂ ਉਹ ਸਕੂਲ ਦੀ ਲੈਟਰ ਹੈਡ ਉੱਪਰ, ਜਿਵੇਂ ਕਿ ਖਾਲੀ ਕਾਗਜ਼ ਤੁਹਾਨੂੰ ਦਿਖਾਈ ਦੇ ਰਿਹਾ, ਇਸ ਦੇ ਉੱਪਰਲੇ ਪਾਸੇ ਉਸ ਸੰਸਥਾ ਜਾਂ ਉਸ ਸਕੂਲ ਦਾ ਨਾਮ ਵਗੈਰਾ ਹੋਏਗਾ। ਇੱਥੇ ਸਕੂਲ ਬੱਚੇ ਨੂੰ ਉਸਦੀ ਐਡਮਿਸ਼ਨ ਬਾਰੇ ਡਿਟੇਲ ਲਿਖ ਕੇ ਦਿੰਦਾ ਤਾਂ ਕਿ ਉਹ ਬੈਂਕ ਵਿੱਚ ਉਸਨੂੰ ਦੇ ਕੇ ਆਵੇ ਅਤੇ ਉਸਦੇ ਅਕੋਰਡਿੰਗ ਉਸਦਾ ਖਾਤਾ ਖੋਲ੍ਹਿਆ ਜਾ ਸਕੇ। ਲੈਟਰ ਹੈਡ ਇੱਕ ਪ੍ਰਿੰਟਡ ਹੈਡਿੰਗ ਨਾਲ ਸਟੇਸ਼ਨਰੀ ਹੁੰਦੀ ਹੈ। ਲੈਟਰ ਹੈਡ ਉੱਪਰ ਉਸ ਕੰਪਨੀ ਦਾ ਨਾਮ ਅਤੇ ਐਡਰੈਸ ਜਾਂ ਲੋਗੋ ਵਗੈਰਾ ਹੋਵੇਗਾ ਜਿਸ ਨਾਲ ਉਹ ਸੰਬੰਧਿਤ ਹੈ। ਕਾਰੋਬਾਰੀ ਕਾਰਡ, ਇਹ ਉਹ ਕਾਰਡ ਹੁੰਦੇ ਹਨ ਜਿਨ੍ਹਾਂ ਵਿੱਚ ਕਿਸੇ ਵਿਅਕਤੀ ਜਾਂ ਕੰਪਨੀ ਬਾਰੇ ਕਾਰੋਬਾਰੀ ਜਾਣਕਾਰੀ ਹੁੰਦੀ ਹੈ। ਜਿਵੇਂ ਕੋਈ ਬਿਜ਼ਨਸਮੈਨ ਆਪਣੀ ਪਹਿਚਾਣ ਦੱਸਣ ਲਈ ਇੱਕ ਛੋਟਾ ਜਿਹਾ ਪਲਾਸਟਿਕ ਦਾ ਕਾਰਡ, ਜਿਵੇਂ ਕਿ ਤੁਹਾਨੂੰ ਚਿੱਤਰ ਵਿੱਚ ਦਿਖਾਈ ਦੇ ਰਹੇ ਨੇ, ਬਣਵਾਉਂਦਾ ਹੈ, ਜਿਹਦੇ ਵਿੱਚ ਉਸਦਾ ਨਾਮ, ਐਡਰੈਸ, ਕੰਪਨੀ ਦੀ ਡਿਟੇਲ, ਫੋਨ ਨੰਬਰ, ਈਮੇਲ ਐਡਰੈਸ ਵਗੈਰਾ ਹੁੰਦਾ ਹੈ। ਜਦੋਂ ਉਹ ਆਪਣੇ ਕੰਟੈਕਟ ਵਿੱਚ ਆਏ ਵਿਅਕਤੀਆਂ ਨੂੰ ਆਪਣੀ ਜਾਂ ਆਪਣੀ ਕੰਪਨੀ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਹੈ ਤਾਂ ਉਹ ਉਹਨਾਂ ਨੂੰ ਇਹ ਕਾਰੋਬਾਰੀ ਕਾਰਡ ਦੇ ਦਿੰਦਾ ਹੈ। ਨੈਕਸਟ ਪਬਲੀਕੇਸ਼ਨ ਕਰਾਂਗੇ ਆਪਾਂ ਪ੍ਰਸ਼ੰਸਾ ਕਾਰਡ, ਐਪਰੀਸ਼ੀਏਸ਼ਨ ਕਾਰਡ। ਇਹ ਇੱਕ ਉੱਚ ਗੁਣਵੱਤਾ ਵਾਲਾ ਪ੍ਰਿੰਟਡ ਕਾਰਡ ਜਾਂ ਕਾਗਜ਼ ਦਾ ਇੱਕ ਟੁਕੜਾ ਹੁੰਦਾ ਹੈ। ਕਿਸੇ ਵਿਅਕਤੀ ਨੂੰ ਉਸਦੀ ਪ੍ਰਾਪਤੀ, ਮੈਰਿਟ ਅਤੇ ਸਨਮਾਨ ਵਜੋਂ ਸਹੀ ਸਮੇਂ ਤੇ ਦਿੱਤੇ ਜਾਣ ਵਾਲੇ ਸਰਟੀਫਿਕੇਟ ਉਸ ਲਈ ਸ਼ਕਤੀਸ਼ਾਲੀ ਸਾਧਨ ਸਾਬਿਤ ਹੋ ਸਕਦੇ ਹਨ। ਜਿਵੇਂ ਸਕੂਲਾਂ ਵਿੱਚ ਆਪਾਂ ਅਕਸਰ ਦੇਖਿਆ ਵੀ ਜਿਹੜੇ ਵਿਦਿਆਰਥੀ ਆਪਣੀ ਕਲਾਸ ਵਿੱਚ ਵਧੀਆ ਕੰਮ ਕਰਦੇ ਹਨ, ਵਧੀਆ ਪੜ੍ਹਦੇ ਹਨ ਜਾਂ ਖੇਡਾਂ ਵਿੱਚ ਵਧੀਆ ਇਨਾਮ ਨਾਲ ਖੱਟਦੇ ਹਨ, ਉਹਨਾਂ ਨੂੰ ਮੋਟੀਵੇਟ ਕਰਨ ਲਈ ਸਕੂਲਾਂ ਵੱਲੋਂ ਜਾਂ ਸੰਸਥਾਵਾਂ ਵੱਲੋਂ ਸਰਟੀਫਿਕੇਟ ਦਿੱਤੇ ਜਾਂਦੇ ਹਨ। ਇਹਨਾਂ ਸਰਟੀਫਿਕੇਟਸ ਨਾਲ
ਵਿਦਿਆਰਥੀਆਂ ਦਾ ਮਨੋਬਲ ਵੱਧਦਾ ਹੈ। ਉਹਨਾਂ ਲਈ ਇਹ ਸਰਟੀਫਿਕੇਟ ਲਾਹੇਵੰਦ ਸਾਬਤ ਹੁੰਦੇ ਹਨ। ਅਗਲੀ ਪਬਲੀਕੇਸ਼ਨ ਹੈ ਰਿਜ਼ਿਊਮੇ। ਜਦੋਂ ਕੋਈ ਵਿਅਕਤੀ ਪੜ੍ਹ ਲਿਖ ਕੇ ਆਪਣੀ ਨੌਕਰੀ ਲਈ ਕਿਸੇ ਕੰਪਨੀ ਵਿੱਚ ਅਪਲਾਈ ਕਰਦਾ ਹੈ ਤਾਂ ਉਹ ਆਪਣੇ ਬਾਰੇ ਸਾਰੀ ਡਿਟੇਲ, ਆਪਣੀ ਪਰਸਨਲ ਡਿਟੇਲ, ਐਡਰੈਸ ਡਿਟੇਲ, ਐਜੂਕੇਸ਼ਨ ਡਿਟੇਲ, ਵਰਕ ਹਿਸਟਰੀ, ਉਸਨੇ ਜੇਕਰ ਕਿਤੇ ਕੰਮ ਕੀਤਾ ਹੈ, ਜਿੰਨੇ ਸਰਟੀਫਿਕੇਟ ਉਸਨੂੰ ਮਿਲੇ ਹੋਏ ਨੇ ਤਾਂ ਜਿਹੜੇ ਗੁਣ ਉਸਨੇ ਹਾਸਲ ਕੀਤੇ ਹੋਏ ਨੇ ਉਹਨਾਂ ਸਾਰਿਆਂ ਦਾ ਇੱਕ ਸਾਰਾਂਸ਼, ਇੱਕ ਸਮਰੀ ਹੁੰਦੀ ਹੈ। ਤਾਂ ਰਿਜ਼ਿਊਮੇ ਨੌਕਰੀ ਦੀਆਂ ਅਰਜ਼ੀਆਂ ਵਿੱਚ ਬਿਨੈਕਾਰਾਂ ਵੱਲੋਂ ਦਿੱਤਾ ਜਾਣ ਵਾਲਾ ਇੱਕ ਆਮ ਡਾਕੂਮੈਂਟ ਹੈ। ਇਸ ਵਿੱਚ ਬਿਨੈਕਾਰ ਆਪਣੀ ਸਿੱਖਿਆ ਬਾਰੇ, ਆਪਣੀ ਵਰਕ ਹਿਸਟਰੀ ਮੀਨ ਕਿੱਥੇ ਕਿੱਥੇ ਉਸਨੇ ਕੰਮ ਕੀਤਾ ਪਹਿਲਾਂ, ਆਪਣੇ ਡਾਕੂਮੈਂਟਸ ਪ੍ਰਮਾਣ ਪੱਤਰਾਂ ਬਾਰੇ ਜਾਂ ਆਪਣੀਆਂ ਪ੍ਰਾਪਤੀਆਂ ਬਾਰੇ ਜਾਂ ਉਸ ਵਿੱਚ ਜੋ ਗੁਣ ਹਨ ਉਹਨਾਂ ਦੀ ਇੱਕ ਸਮਰੀ ਪ੍ਰਦਾਨ ਕਰਦਾ ਹੈ। ਜੇਕਰ ਇਹ ਰਿਜ਼ਿਊਮੇ 2 ਜਾਂ 3 ਪੇਜਾਂ ਵਿੱਚ ਚਲਾ ਜਾਵੇ, ਮੀਨਸ ਰਿਜ਼ਿਊਮੇ ਦੀ ਲੰਬਾਈ ਵੱਧ ਜਾਵੇ, ਡਿਟੇਲ ਵੱਧ ਜਾਵੇ, ਤਾਂ ਉਸਨੂੰ ਸੀਵੀ ਭਾਵ ਕਰੀਕੁਲਮ ਵਿਟੇ ਕਿਹਾ ਜਾਂਦਾ ਹੈ। ਸੀਵੀ ਰਿਜ਼ਿਊਮ ਤੋਂ ਲੰਬਾ ਹੁੰਦਾ ਹੈ ਜੋ ਘੱਟੋ ਘੱਟ 2 ਜਾਂ 3 ਪੇਜਾਂ ਵਿੱਚ ਹੁੰਦਾ ਹੈ। ਆਓ ਹੁਣ ਇਸ ਪਾਠ ਦੇ ਅਭਿਆਸ ਪ੍ਰਸ਼ਨ ਕਰਦੇ ਹਾਂ। ਸਭ ਤੋਂ ਪਹਿਲਾਂ ਮਲਟੀਪਲ ਚੋਇਸ ਕੁਸ਼ਚਨ। ਪਹਿਲਾ ਪ੍ਰਸ਼ਨ ਹੈ, ਆਕਰਸ਼ਕ ਇਸ਼ਤਿਹਾਰਬਾਜ਼ੀ ਅਤੇ ਪ੍ਰਚਾਰ ਸਮੱਗਰੀ ਦੇ ਡਿਜ਼ਾਈਨ ਅਤੇ ਉਤਪਾਦਨ ਲਈ ਵਰਤੀ ਜਾਣ ਵਾਲੀ ਇੱਕ ਐਪਲੀਕੇਸ਼ਨ ਦੀ ਚੋਣ ਕਰੋ। ਪਿਆਰੇ ਬੱਚੋ, ਆਪਾਂ ਇਸ ਪਾਠ ਵਿੱਚ ਕਿਹੜੀ ਅਜਿਹੀ ਐਪਲੀਕੇਸ਼ਨ ਬਾਰੇ ਚਰਚਾ ਕੀਤੀ ਹੈ ਜਿਸ ਨਾਲ ਆਪਾਂ ਇਸ਼ਤਿਹਾਰਬਾਜ਼ੀ ਜਾਂ ਪ੍ਰਚਾਰ ਸਮੱਗਰੀ ਤਿਆਰ ਕਰ ਸਕਦੇ ਹਾਂ? ਜੀ ਹਾਂ, ਬਿਲਕੁਲ ਸਹੀ, ਪਬਲਿਸ਼ਰ। ਪਬਲਿਸ਼ਰ ਇੱਕ ਅਜਿਹੀ ਐਪਲੀਕੇਸ਼ਨ ਹੈ, ਅਜਿਹਾ ਪ੍ਰੋਗਰਾਮ ਹੈ ਜਿਸ ਦੀ ਸਹਾਇਤਾ ਨਾਲ ਆਪਾਂ ਇਸ਼ਤਿਹਾਰਬਾਜ਼ੀ ਜਾਂ ਪ੍ਰਚਾਰ ਸਮੱਗਰੀ ਆਸਾਨੀ ਨਾਲ ਡਿਜ਼ਾਈਨ ਕਰ ਸਕਦੇ ਹਾਂ। ਪਬਲੀਕੇਸ਼ਨ ਦਾ ਪਹਿਲਾਂ ਤੋਂ ਪਰਿਭਾਸ਼ਿਤ ਮਾਡਲ ਡੈਸ਼ ਹੁੰਦਾ ਹੈ, ਮੀਨਸ ਕੋਈ ਪਬਲੀਕੇਸ਼ਨ ਦਾ ਸੈਂਪਲ ਜਾਂ ਇੱਕ ਪ੍ਰੀਡਿਫਾਈਨ ਸਟਰਕਚਰ ਜੋ ਪਹਿਲਾਂ ਤੋਂ ਪਰਿਭਾਸ਼ਿਤ ਹੈ ਉਸਨੂੰ ਆਪਾਂ ਕੀ ਕਹਿੰਦੇ ਹਾਂ ਪਿਆਰੇ ਬੱਚਿਓ? ਜੀ ਬਿਲਕੁਲ ਠੀਕ, ਟੈਂਪਲੇਟ। ਤੁਹਾਡੇ ਸਹੀ ਉੱਤਰ ਇਹ ਦੱਸਦੇ ਨੇ ਵੀ ਤੁਸੀਂ ਬਹੁਤ ਧਿਆਨ ਨਾਲ ਇਹ ਲੈਕਚਰ ਸੀਰੀਜ਼ ਸੁਣ ਰਹੇ ਹੋ ਅਤੇ ਇਸਦਾ ਫਾਇਦਾ ਵੱਧ ਤੋਂ ਵੱਧ ਤੁਹਾਨੂੰ ਪਹੁੰਚ ਰਿਹਾ ਹੈ। ਅੱਜ ਕੱਲ੍ਹ ਦੇ ਬਰੋਸ਼ਰ ਇਲੈਕਟ੍ਰੋਨਿਕ ਫਾਰਮੈਟ ਵਿੱਚ ਵੀ ਉਪਲਬਧ ਹਨ, ਇਹਨਾਂ ਨੂੰ ਡੈਸ਼ ਕਿਹਾ ਜਾਂਦਾ ਹੈ। ਹਾਂਜੀ ਬੱਚਿਓ, ਬਰੋਸ਼ਰ ਇਸ਼ਤਿਹਾਰਬਾਜ਼ੀ ਦਾ ਇੱਕ ਵਧੀਆ ਤਰੀਕਾ ਹੈ। ਜੋ ਬਰੋਸ਼ਰ ਆਪਾਂ ਔਨਲਾਈਨ ਇੰਟਰਨੈਟ ਉੱਪਰ ਦੇਖਦੇ ਹਾਂ ਉਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ? ਈ ਬਰੋਸ਼ਰ। ਵੈਰੀ ਗੁੱਡ, ਮੀਨਸ ਇਲੈਕਟ੍ਰੋਨਿਕ ਬਰੋਸ਼ਰਸ। ਨੈਕਸਟ ਹੈ, ਡੈਸ਼ ਇੱਕ ਪ੍ਰਿੰਟਡ ਹੈਡਿੰਗ ਨਾਲ ਸਟੇਸ਼ਨਰੀ ਹੁੰਦੀ ਹੈ। ਹੈਡਿੰਗ ਵਿੱਚ ਆਮ ਤੌਰ 'ਤੇ ਇੱਕ ਨਾਮ, ਐਡਰੈਸ ਅਤੇ ਲੋਗੋ ਸ਼ਾਮਿਲ ਹੁੰਦਾ ਹੈ। ਹਾਂਜੀ ਪਿਆਰੇ ਬੱਚੋ, ਤੁਹਾਨੂੰ ਇੱਕ ਬੈਂਕ ਵਾਲੀ ਐਗਜ਼ਾਮਪਲ ਦੱਸੀ ਸੀ, ਜੋ ਖਾਤਾ ਖੁਲਾਉਣਾ ਆਪਾਂ ਸਕੂਲ 'ਚੋਂ ਲਿਖਵਾਉਂਦੇ ਹਾਂ ਉਸਨੂੰ ਆਪਾਂ ਕੀ ਕਹਿੰਦੇ ਹਾਂ? ਲੈਟਰ ਹੈਡ। ਵੈਰੀ ਗੁੱਡ। ਰਿਜ਼ਿਊਮੇ ਤੋਂ ਲੰਬਾ ਕੀ ਹੁੰਦਾ ਹੈ? ਜੋ ਘੱਟੋ ਘੱਟ 2 ਜਾਂ 3 ਪੇਜਾਂ ਵਿੱਚ ਹੁੰਦਾ ਹੈ। ਹਾਂਜੀ ਪਿਆਰੇ ਬੱਚੋ, ਆਪਾਂ ਹੁਣੇ ਇਹ ਟੋਪਿਕ ਕਰਕੇ ਹਟੇ ਹਾਂ। ਰਿਜ਼ਿਊਮ ਕੀ ਹੁੰਦਾ ਹੈ? ਨੌਕਰੀ ਲਈ ਬਿਨੈਕਾਰਾਂ ਵੱਲੋਂ ਜੋ ਡਾਕੂਮੈਂਟ ਦਿੱਤਾ ਜਾਂਦਾ ਉਸਨੂੰ ਆਪਾਂ ਰਿਜ਼ਿਊਮੇ ਕਹਿੰਦੇ ਹਾਂ। ਪਰ ਜੇ ਰਿਜ਼ਿਊਮੇ ਦੀ ਲੈਂਥ ਜ਼ਿਆਦਾ ਵੱਧ ਜਾਏ, 2 ਜਾਂ 3 ਪੇਜਾਂ ਵਿੱਚ ਹੋ ਜਾਏ ਤਾਂ ਉਸਨੂੰ ਆਪਾਂ ਸੀਵੀ ਕਹਿੰਦੇ ਹਾਂ, ਜਿਹਦਾ ਮਤਲਬ ਹੈ ਕਰਿਕੁਲਮ ਵਿਟਾ। ਤਾਂ ਸਹੀ ਉੱਤਰ ਕੀ ਹੋਵੇਗਾ? ਉੜਾ, ਕਰਿਕੁਲਮ ਵਿਟਾ। ਖਾਲੀ ਥਾਵਾਂ ਦੇਖਦੇ ਹਾਂ। ਇਸ਼ਤਿਹਾਰਬਾਜ਼ੀ ਦਾ ਮਤਲਬ ਹੈ ਕਿਵੇਂ ਇੱਕ ਕੰਪਨੀ ਲੋਕਾਂ ਨੂੰ ਉਹਨਾਂ ਦੇ ਡੈਸ਼, ਸੇਵਾਵਾਂ ਜਾਂ ਵਿਚਾਰਾਂ ਨੂੰ ਖਰੀਦਣ ਲਈ ਉਤਸ਼ਾਹਿਤ ਕਰਦੀ ਹੈ। ਤਾਂ ਕੰਪਨੀ ਆਪਣੇ ਉਤਪਾਦਾਂ ਜਾਂ ਸੇਵਾਵਾਂ ਨੂੰ ਵੇਚਣ ਲਈ ਲੋਕਾਂ ਨੂੰ ਉਤਸ਼ਾਹਿਤ ਕਰਦੀ ਹੈ। ਤਾਂ ਇਸ ਵਿੱਚ ਕੀ ਆਏਗਾ ਉੱਤਰ? ਉਤਪਾਦ, ਪ੍ਰੋਡਕਟ, ਮੀਨ ਜੋ ਚੀਜ਼ ਕੰਪਨੀ ਨੇ ਤਿਆਰ ਕੀਤੀ ਹੈ ਉਸ ਨੂੰ ਖਰੀਦਣ ਲਈ, ਲੋਕਾਂ ਨੂੰ ਉਤਸ਼ਾਹਿਤ ਕਰਨ ਲਈ ਇਸ਼ਤਿਹਾਰਬਾਜ਼ੀ ਦੀ ਵਰਤੋਂ ਕੰਪਨੀਆਂ ਕਰਦੀਆਂ ਆ ਰਹੀਆਂ ਨੇ। ਡੈਸ਼ ਇੱਕ ਪ੍ਰਿੰਟਡ ਰਿਪੋਰਟ ਹੁੰਦੀ ਹੈ ਜਿਸ ਵਿੱਚ ਕਿਸੇ ਕਾਰੋਬਾਰ ਜਾਂ ਕਿਸੇ ਸੰਗਠਨ ਦੀਆਂ ਗਤੀਵਿਧੀਆਂ ਦੀ ਖਬਰ ਜਾਂ ਜਾਣਕਾਰੀ ਹੁੰਦੀ ਹੈ। ਹਾਂਜੀ, ਗਤੀਵਿਧੀਆਂ ਦੀ ਖਬਰ, ਖਬਰ ਦਾ ਮਤਲਬ ਨਿਊਜ਼। ਤਾਂ ਇਸ ਦੇ ਲਈ ਪ੍ਰਿੰਟਡ ਰਿਪੋਰਟ ਜੋ ਤਿਆਰ ਹੁੰਦੀ ਹੈ ਉਸਦਾ ਨਾਮ ਕੀ ਹੁੰਦਾ ਹੈ? ਨਿਊਜ਼ ਲੈਟਰ। ਵੈਰੀ ਗੁੱਡ। ਨੈਕਸਟ ਹੈ, ਕਾਰੋਬਾਰੀ ਕਾਰਡ ਉਹ ਕਾਰਡ ਹੁੰਦੇ ਹਨ ਜਿਨ੍ਹਾਂ ਵਿੱਚ ਡੈਸ਼ ਜਾਂ ਡੈਸ਼ ਬਾਰੇ ਕਾਰੋਬਾਰੀ ਜਾਣਕਾਰੀ ਹੁੰਦੀ ਹੈ। ਜੀ ਹਾਂ, ਛੋਟੇ ਛੋਟੇ ਕਾਰਡ ਜਿਸ ਵਿੱਚ ਕਿਸੇ ਵਿਅਕਤੀ ਜਾਂ ਉਸਦੀ ਕੰਪਨੀ ਬਾਰੇ ਕਾਰੋਬਾਰੀ ਜਾਣਕਾਰੀ ਹੁੰਦੀ ਹੈ ਉਹਨਾਂ ਨੂੰ ਆਪਾਂ ਕਾਰੋਬਾਰੀ ਕਾਰਡ ਕਹਿੰਦੇ ਹਾਂ। ਤਾਂ ਇਸ ਦੇ ਖਾਲੀ ਥਾਵਾਂ ਵਿੱਚ ਆਪਾਂ ਕੀ ਲਿਖਾਂਗੇ? ਵਿਅਕਤੀ ਜਾਂ ਕੰਪਨੀ। ਨੈਕਸਟ ਹੈ, ਇੱਕ ਰਿਜ਼ਿਊਮ ਸਾਡੀ ਡੈਸ਼
ਕੰਮ ਦੇ ਇਤਿਹਾਸ, ਪ੍ਰਮਾਣ ਪੱਤਰਾਂ ਅਤੇ ਹੋਰ ਪ੍ਰਾਪਤੀਆਂ ਅਤੇ ਹੁਨਰਾਂ ਦਾ ਸਾਰਾਂਸ਼ ਪ੍ਰਦਾਨ ਕਰਦਾ ਹੈ। ਤਰਜੁਮੇ ਵਿੱਚ ਆਪਾਂ ਆਪਣੀ ਸਿੱਖਿਆ ਬਾਰੇ, ਜੋ ਆਪਣੀ ਐਜੂਕੇਸ਼ਨ ਆਪਾਂ ਨੇ ਹਾਸਲ ਕੀਤੀ ਹੋਈ ਹੈ, ਵਰਕ ਹਿਸਟਰੀ ਜਾਂ ਹੋਰ ਪ੍ਰਾਪਤੀਆਂ ਜੋ ਆਪਾਂ ਨੇ ਹਾਸਲ ਕੀਤੇ ਹੋਏ ਨੇ, ਉਹਨਾਂ ਦੀ ਡਿਟੇਲ ਆਪਾਂ ਆਪਣੇ ਰਿਜ਼ਿਊਮੇ 'ਚ ਪਾਉਂਦੇ ਹਾਂ, ਤਾਂ ਇਸ ਦੇ ਵਿੱਚ ਕੀ ਆਏਗਾ, ਸਿੱਖਿਆ ਬਾਰੇ, ਆਪਣੀ ਐਜੂਕੇਸ਼ਨ ਬਾਰੇ। ਲਾਸਟ ਹੈ ਡੈਸ਼ ਨੌਕਰੀ ਦੀਆਂ ਅਰਜ਼ੀਆਂ ਵਿੱਚ ਬਿਨੈਕਾਰਾਂ ਵੱਲੋਂ ਦਿੱਤਾ ਜਾਣ ਵਾਲਾ ਇੱਕ ਆਮ ਡਾਕੂਮੈਂਟ ਹੁੰਦਾ ਹੈ। ਹਾਂਜੀ, ਆਪਾਂ ਜਦੋਂ ਨੌਕਰੀ ਲਈ ਅਪਲਾਈ ਕਰਦੇ ਹਾਂ ਤਾਂ ਇੱਕ ਡਾਕੂਮੈਂਟ ਕੰਪਨੀ ਨੂੰ ਦਿੰਦੇ ਹਾਂ, ਜਿਹਦੇ 'ਚ ਆਪਾਂ ਆਪਣੀ ਸਾਰੀ ਡਿਟੇਲ ਲਿਖਦੇ ਹਾਂ, ਜਿਹਨੂੰ ਆਪਾਂ ਕੀ ਕਹਿੰਦੇ ਹਾਂ, ਰਿਜ਼ਿਊਮ। ਆਓ ਹੁਣ ਇਸ ਪਾਠ ਦੀਆਂ ਸਹੀ ਜਾਂ ਗਲਤ ਸਟੇਟਮੈਂਟਸ ਬਾਰੇ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲੀ ਸਟੇਟਮੈਂਟ ਹੈ, ਟੈਂਪਲੇਟ ਇੱਕ ਅਜਿਹਾ ਟੂਲ ਹੈ ਜੋ ਪਬਲਿਸ਼ਰ ਵਿੱਚ ਵਰਤਿਆ ਜਾਂਦਾ ਹੈ, ਜੋ ਆਸਾਨੀ ਨਾਲ ਬੁਨਿਆਦੀ ਪਬਲੀਕੇਸ਼ਨਾਂ ਬਣਾਉਣ ਵਿੱਚ ਸਾਡੀ ਸਹਾਇਤਾ ਕਰਦਾ ਹੈ। ਜੀ ਹਾਂ ਪਿਆਰੇ ਬੱਚੋ, ਤੁਹਾਡਾ ਕੀ ਵਿਚਾਰ ਹੈ ਇਸ ਬਾਰੇ? ਜੀ ਹਾਂ, ਬਿਲਕੁਲ ਸਹੀ, ਤੁਹਾਡਾ ਜਵਾਬ ਬਿਲਕੁਲ ਸਹੀ ਹੈ। ਇਸਦਾ ਸਹੀ ਉੱਤਰ ਹੋਵੇਗਾ ਟਰੂ, ਕਿਉਂਕਿ ਟੈਂਪਲੇਟ ਦੀ ਸਹਾਇਤਾ ਨਾਲ ਅਸੀਂ ਬੁਨਿਆਦੀ ਪਬਲੀਕੇਸ਼ਨਾਂ ਆਸਾਨੀ ਨਾਲ ਤਿਆਰ ਕਰ ਸਕਦੇ ਹਾਂ। ਅਗਲੀ ਸਟੇਟਮੈਂਟ, ਪਬਲਿਸ਼ਰ ਬੰਦ ਕਰਨ ਤੋਂ ਪਹਿਲਾਂ ਸਾਨੂੰ ਸਾਰੇ ਪਬਲੀਕੇਸ਼ਨ ਬੰਦ ਨਹੀਂ ਕਰਨੇ ਚਾਹੀਦੇ। ਗਲਤ, ਬਿਲਕੁਲ ਗਲਤ ਹੈ, ਕਿਉਂਕਿ ਆਪਾਂ ਡਿਸਕਸ ਕੀਤਾ ਸੀ ਪਬਲਿਸ਼ਰ ਬੰਦ ਕਰਨ ਤੋਂ ਪਹਿਲਾਂ ਸਾਨੂੰ ਸਾਰੀਆਂ ਪਬਲੀਕੇਸ਼ਨਾਂ ਸੇਵ ਕਰਕੇ ਬੰਦ ਕਰ ਦੇਣੀਆਂ ਚਾਹੀਦੀਆਂ ਨੇ, ਤਾਂ ਕਿ ਕੋਈ ਵੀ ਅਨਸੇਵਡ ਪਬਲੀਕੇਸ਼ਨ ਆਪਣੀ ਸੇਵ ਹੋਣੋਂ ਰਹਿ ਜਾਏ। ਇਸ ਲਈ ਜਦੋਂ ਵੀ ਪਬਲਿਸ਼ਰ ਬੰਦ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਹੁੰਦਾ, ਪਬਲੀਕੇਸ਼ਨਾਂ ਸੇਵ ਕਰਕੇ ਉਹਨਾਂ ਨੂੰ ਬੰਦ ਕਰਨਾ ਹੁੰਦਾ। ਪਰ ਇਹ ਕੀ ਕਹਿ ਰਿਹਾ, ਬੰਦ ਕਰਨ ਦੀ ਜ਼ਰੂਰਤ ਨਹੀਂ, ਜੋ ਕਿ ਗਲਤ ਹੈ। ਤਾਂ ਇਸਦਾ ਸਹੀ ਉੱਤਰ ਕੀ ਆਏਗਾ, ਫਾਲਸ, ਗਲਤ। ਅਗਲੀ ਸਟੇਟਮੈਂਟ, ਪ੍ਰਸ਼ੰਸਾ ਕਾਰਡ ਉੱਚ ਗੁਣਵੱਤਾ ਵਾਲਾ ਪ੍ਰਿੰਟਡ ਕਾਰਡ ਜਾਂ ਕਾਗਜ਼ ਦਾ ਇੱਕ ਟੁਕੜਾ ਹੁੰਦਾ ਹੈ ਜੋ ਇਸ਼ਤਿਹਾਰਬਾਜ਼ੀ ਲਈ ਵਰਤਿਆ ਜਾਂਦਾ ਹੈ। ਕੀ ਵਿਚਾਰ ਹੈ ਬੱਚੇ ਤੁਹਾਡਾ ਇਹਦਾ? ਪ੍ਰਸ਼ੰਸਾ ਕਾਰਡ ਇਸ਼ਤਿਹਾਰਬਾਜ਼ੀ ਲਈ ਵਰਤਦੇ ਆ? ਨਹੀਂ, ਤਾਂ ਕਿਸੇ ਦੀ ਪ੍ਰਾਪਤੀ ਜਾਂ ਸਨਮਾਨ ਵੇਲੇ ਉਸਨੂੰ ਪ੍ਰਦਾਨ ਕੀਤਾ ਜਾਂਦਾ ਹੈ, ਤਾਂ ਇਸ਼ਤਿਹਾਰਬਾਜ਼ੀ ਲਈ ਇਸਦੀ ਵਰਤੋਂ ਨਹੀਂ ਕੀਤੀ ਜਾਂਦੀ, ਇਸ ਲਈ ਇਹ ਸਟੇਟਮੈਂਟ ਵੀ ਗਲਤ ਹੋਵੇਗੀ। ਕਿਸੇ ਵਿਅਕਤੀ ਨੂੰ ਉਸਦੀ ਪ੍ਰਾਪਤੀ, ਮੈਰਿਟ ਅਤੇ ਸਨਮਾਨ ਵਜੋਂ ਸਹੀ ਸਮੇਂ ਤੇ ਦਿੱਤੇ ਜਾਣ ਵਾਲੇ ਸਰਟੀਫਿਕੇਟ ਉਸ ਲਈ ਸ਼ਕਤੀਸ਼ਾਲੀ ਸਾਧਨ ਸਾਬਿਤ ਹੋ ਸਕਦੇ ਹਨ। ਹਾਂਜੀ, ਇਹ ਪ੍ਰਸ਼ੰਸਾ ਕਾਰਡ ਹੁੰਦੇ ਨੇ ਜੋ ਕਿ ਕਿਸੇ ਵਿਅਕਤੀ ਨੂੰ ਉਹਦੀ ਪ੍ਰਾਪਤੀ ਜਾਂ ਮੈਰਿਟ ਅਤੇ ਸਨਮਾਨ ਵਜੋਂ ਸਹੀ ਸਮੇਂ ਤੇ ਦਿੱਤੇ ਜਾਂਦੇ ਹਨ, ਜੋ ਉਸਨੂੰ ਮੋਟੀਵੇਟ ਕਰਦੇ ਹਨ, ਉਸ ਲਈ ਇੱਕ ਸ਼ਕਤੀਸ਼ਾਲੀ ਸਾਧਨ ਸਾਬਿਤ ਹੁੰਦੇ ਹਨ। ਇਸ ਤਰ੍ਹਾਂ ਇਸ ਸਟੇਟਮੈਂਟ ਨੂੰ ਆਪਾਂ ਕੀ ਕਹਾਂਗੇ, ਸਹੀ ਜਾਂ ਗਲਤ? ਵੈਰੀ ਗੁੱਡ, ਇਸਦਾ ਉੱਤਰ ਟਰੂ ਹੋਵੇਗਾ। ਨੈਕਸਟ, ਬਰੋਸ਼ਰ ਪ੍ਰਚਾਰ ਕਰਨ ਵਾਲੇ ਦਸਤਾਵੇਜ਼ ਹੁੰਦੇ ਹਨ ਜਿਨ੍ਹਾਂ ਨੂੰ ਮੁੱਖ ਤੌਰ ਤੇ ਕਿਸੇ ਕੰਪਨੀ, ਸੰਸਥਾ, ਉਤਪਾਦਾਂ ਜਾਂ ਸੇਵਾਵਾਂ ਨੂੰ ਲੋਕਾਂ ਅੱਗੇ ਪੇਸ਼ ਕਰਨ ਲਈ ਵਰਤਿਆ ਜਾਂਦਾ ਹੈ। ਬਿਲਕੁਲ, ਬਰੋਸ਼ਰ ਕੀ ਹੁੰਦੇ ਨੇ? ਵਿਗਿਆਪਨ ਜਾਂ ਇਸ਼ਤਿਹਾਰਬਾਜ਼ੀ ਦਾ ਇੱਕ ਸਭ ਤੋਂ ਵਧੀਆ ਤਰੀਕਾ ਹੈ। ਇਹ ਇੱਕ ਅਜਿਹਾ ਦਸਤਾਵੇਜ਼ ਹੁੰਦਾ ਹੈ ਜਿਸ ਵਿੱਚ ਕੰਪਨੀ ਆਪਣੇ ਉਤਪਾਦਾਂ ਸੰਬੰਧੀ ਜਾਣਕਾਰੀ ਪ੍ਰਿੰਟ ਕਰਾ ਕੇ ਲੋਕਾਂ ਅੱਗੇ ਪੇਸ਼ ਕਰਦੀਆਂ ਨੇ। ਤਾਂ ਇਸਦਾ ਉੱਤਰ ਸਹੀ ਹੋਵੇਗਾ, ਕਿਉਂਕਿ ਇਹ ਸਟੇਟਮੈਂਟ ਬਿਲਕੁਲ ਸਹੀ ਹੈ। ਆਓ ਹੁਣ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਦੇਖਦੇ ਹਾਂ। ਵੱਡੇ ਉੱਤਰਾਂ ਵਾਲੇ ਪ੍ਰਸ਼ਨ ਇਸ ਪਾਠ ਵਿੱਚੋਂ ਨਹੀਂ ਪੁੱਛੇ ਜਾਣਗੇ, ਇਸ ਲਈ ਆਪਾਂ ਛੋਟੇ ਪ੍ਰਸ਼ਨਾਂ ਦਾ ਓਵਰਵਿਊ ਹਾਸਲ ਕਰਾਂਗੇ। ਪਬਲਿਸ਼ਰ ਕੀ ਹੈ? ਪਬਲਿਸ਼ਰ ਮਾਈਕਰੋਸੋਫਟ ਕੰਪਨੀ ਵੱਲੋਂ ਤਿਆਰ ਕੀਤਾ ਗਿਆ ਇੱਕ ਸੋਫਟਵੇਅਰ ਹੈ ਜੋ ਡੈਸਕਟੋਪ ਐਪਲੀਕੇਸ਼ਨ ਵਜੋਂ ਵਰਤਿਆ ਜਾਂਦਾ ਹੈ। ਇਸ ਵਿੱਚ ਆਪਾਂ ਵੱਖ ਵੱਖ ਕਿਸਮਾਂ ਦੀਆਂ ਪਬਲੀਕੇਸ਼ਨਾਂ ਇਸ਼ਤਿਹਾਰਬਾਜ਼ੀ ਲਈ ਜਿਵੇਂ ਬਰੋਸ਼ਰ, ਪੈਂਫਲੇਟ, ਬਿਜ਼ਨਸ ਕਾਰਡ ਵਗੈਰਾ ਤਿਆਰ ਕਰਵਾ ਸਕਦੇ ਹਾਂ, ਨਿਊਜ਼ ਲੈਟਰ ਤਿਆਰ ਕਰਵਾ ਸਕਦੇ ਹਾਂ, ਪ੍ਰਸ਼ੰਸਾ ਕਾਰਡ ਤਿਆਰ ਹੋ ਸਕਦੇ ਨੇ, ਇਹਨਾਂ ਨੂੰ ਤਿਆਰ ਕਰਨ ਲਈ ਆਪਾਂ ਪਬਲਿਸ਼ਰ ਦੀ ਵਰਤੋਂ ਕਰਦੇ ਹਾਂ। ਜਨਰਲ ਟੋਪਿਕ ਹੈ, ਜੋ ਕੁਛ ਵੀ ਤੁਸੀਂ ਇਸ ਚੈਪਟਰ 'ਚ ਲਰਨ ਕੀਤਾ ਉਹ ਸਾਰਾ ਕੁਛ ਆਪਣੇ ਵੱਲੋਂ ਇਸ 'ਚ ਲਿਖ ਸਕਦੇ ਹਾਂ। ਤਾਂ ਰਨ ਕਮਾਂਡ ਦੀ ਵਰਤੋਂ ਨਾਲ ਪਬਲਿਸ਼ਰ ਨੂੰ ਕਿਵੇਂ ਸਟਾਰਟ ਕਰਾਂਗੇ? ਸਭ ਤੋਂ ਪਹਿਲਾਂ ਆਪਾਂ ਵਿੰਡੋ ਆਰ ਦੱਬ ਕੇ ਰਨ ਬਾਕਸ ਖੋਲਾਂਗੇ, ਉਸ ਵਿੱਚ ਆਪਾਂ MS ਪਬ ਟਾਈਪ ਕਰਾਂਗੇ, ਫਿਰ ਓਕੇ ਬਟਨ 'ਤੇ ਕਲਿੱਕ ਕਰਾਂਗੇ। ਇਸ ਤਰ੍ਹਾਂ ਆਪਣੀ ਪਬਲਿਸ਼ਰ ਹੈ ਜਿਹੜਾ ਸਟਾਰਟ ਹੋ ਜਾਵੇਗਾ। ਟੈਂਪਲੇਟ ਕੀ ਹੁੰਦਾ? ਟੈਂਪਲੇਟ ਪਹਿਲਾਂ ਤੋਂ ਪਰਿਭਾਸ਼ਿਤ ਮਾਡਲ ਹੈ ਜਿਸ ਦੀ ਵਰਤੋਂ ਕਰਦੇ ਹੋਏ ਆਪਾਂ ਆਸਾਨੀ ਨਾਲ ਪਬਲਿਸ਼ਰ ਵਿੱਚ ਪਬਲੀਕੇਸ਼ਨ ਤਿਆਰ ਕਰ ਸਕਦੇ ਹਾਂ। ਵਿਗਿਆਪਨ ਲਈ ਕਿਹੜੀ ਕਿਹੜੀ ਪਬਲੀਕੇਸ਼ਨ ਵਰਤਦੇ ਹਾਂ ਆਪਾਂ? ਬਰਾਊਸ਼ਰ ਹੋਇਆ, ਨਿਊਜ਼ ਲੈਟਰ ਹੋਇਆ, ਬੈਨਰ ਹੋਇਆ, ਬਿਜ਼ਨਸ ਕਾਰਡ ਹੋਏ, ਆਮ ਤੌਰ 'ਤੇ ਇਹਨਾਂ ਪਬਲੀਕੇਸ਼ਨਾਂ ਦੀ ਵਰਤੋਂ ਨਾਲ ਆਪਾਂ ਵਿਗਿਆਪਨ ਦਾ ਕੰਮ ਕਰਦੇ ਹਾਂ। ਬੈਨਰ ਕੀ ਹੈ? ਬੈਨਰ ਇੱਕ ਪਬਲੀਕੇਸ਼ਨ ਹੈ ਜਿਸ ਨੂੰ ਅਸੀਂ ਪਬਲਿਸ਼ਰ ਵਿੱਚ ਆਸਾਨੀ ਨਾਲ ਤਿਆਰ ਕਰ ਸਕਦੇ ਹਾਂ। ਵਿਗਿਆਪਨ ਲਈ ਬੈਨਰ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਇੱਕ ਲੰਬੇ ਕੱਪੜੇ ਦੀ ਪੱਟੀ ਹੁੰਦੀ ਹੈ ਜਿਸ ਵਿੱਚ ਕੋਈ ਕੰਪਨੀ ਆਪਣੇ ਬਾਰੇ ਜਾਂ ਆਪਣੇ ਉਤਪਾਦ ਬਾਰੇ ਜਾਣਕਾਰੀ ਪ੍ਰਿੰਟ ਕਰਾਉਂਦੀ ਹੈ ਅਤੇ ਥਾਂ ਥਾਂ ਖੁੱਲ੍ਹੀਆਂ ਥਾਵਾਂ ਉੱਪਰ
ਇਸ ਨੂੰ ਲਗਾਉਂਦੀ ਹੈ ਤਾਂ ਕਿ ਲੋਕਾਂ ਤੱਕ ਉਹਨਾਂ ਦੀ ਕੰਪਨੀ ਜਾਂ ਉਹਨਾਂ ਦੇ ਪ੍ਰੋਡਕਟ ਬਾਰੇ ਜਾਣਕਾਰੀ ਪਹੁੰਚ ਸਕੇ। ਇਹ ਸੀ ਆਪਣਾ ਲਾਸਟ ਕੁਐਸਚਨ, ਲਾਸਟ ਚੈਪਟਰ। ਉਮੀਦ ਹੈ ਇਸ ਲੈਕਚਰ ਸੀਰੀਜ਼ ਦਾ ਤੁਹਾਨੂੰ ਜ਼ਰੂਰ ਕਾਫੀ ਹੱਦ ਤੱਕ ਫਾਇਦਾ ਹੋਵੇਗਾ। ਹਾਂਜੀ ਪਿਆਰੇ ਬੱਚਿਓ, ਤੁਹਾਨੂੰ ਸਾਡਾ ਇਹ ਲੈਕਚਰ ਕਿਵੇਂ ਲੱਗਿਆ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਸਾਡਾ ਇਹ ਲੈਕਚਰ ਵਧੀਆ ਲੱਗਿਆ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਤੋਂ ਜਲਦੀ ਸਬਸਕ੍ਰਾਈਬ ਬਟਨ ਉੱਪਰ ਕਲਿੱਕ ਕਰੋ ਅਤੇ ਬੈੱਲ ਆਈਕੋਨ ਨੂੰ ਪ੍ਰੈਸ ਕਰਨਾ ਨਾ ਭੁੱਲੋ ਤਾਂ ਕਿ ਤੁਹਾਨੂੰ ਸਾਡੀਆਂ ਨਵੀਆਂ ਆਉਣ ਵਾਲੀਆਂ ਵੀਡੀਓਜ਼ ਬਾਰੇ ਪਤਾ ਚੱਲਦਾ ਰਹੇ। ਫਿਰ ਮਿਲਾਂਗੇ ਜਲਦੀ ਹੀ ਅਗਲਾ ਲੈਕਚਰ ਲੈ ਕੇ। ਧੰਨਵਾਦ।